हेलो फ्रेंड, सत श्री अकाल। किवें सारे? ठीक हो? हुण वज चुके ने पूरे 8 बजे का टाइम हो गया ते मैं घरे सारे काम कर ले, सारे डस्टिंग वगैरह कर ली, सफाई कर ली। तो हुण इस तों बाद मैं जाऊँगी सैलून। मैं सोचा अज मैं सुबह सैलून जाना ब्राइडल तुहाडे नाल अपना ब्लॉग शेयर कराँ। तो इधर सिफत तो दे पापा दे वारे सुते पए आ, इन्हां दा भी उठण दा टाइम हो गया। हुण इन्हां ने भी शॉप ते जाना, अज सिफत नूं छुट्टी, इस करके सारे सुते पए आ। ते मैं सारियां अपनियां सफाइयां कर लईआं, झाड़ू पोछे लगा ले। तो हुण मैं सब्जी बनाउणी आ, ते मैं 8:15 बजे सैलून जाना। तो बस 15 मिंट मैं सब्जी बना के जाना। बाहर मैं सवारी डस्टिंग वगैरह कर चुकी हाँ, सारा काम मेरा हो गया। तो हुण मैं सैलून जाऊँगी, उत्थे जाके मैं तुहानूं सैलून का व्यू दिखाऊँगी। तो जिन्होंने अज तक मेरे चैनल में सबसक्राइब नहीं किया, प्लीज़ जल्दी जल्दी मेरे चैनल में सबसक्राइब कर लो। मेरा फेसबुक पर है द गुरसिफत ब्लॉग्स, यूट्यूब पर भी द गुरसिफत ब्लॉग्स, और इंस्टाग्राम पर भी द गुरसिफत ब्लॉग्स। और जो मौज चलाते हैं, मौज यूज़ करते ऐप, वो भी मैनू द गुरसिफत ब्लॉग्स के नाम तो जोड़ा मेरा चैनल उत्तों सबसक्राइब कर लो। तो अगे का व्यू आप अगे जाके दिखावे। बज गए तो हुण मैं चली सैलून। मैं जाना सी वैसे 7:15, बाकी ऐ चलो ब्राइडल आ गई है, उन्होंने क्लीनअप वगैरह कर देंगे, ड्रैसिंग कर देंगे, ड्रैस वगैरह चेंज करा देंगे, जाके मैं मेकअप करूँगी। तो उतो का व्यू तुम दिखाई हाँ, गुरबारिश मेरा उत पिया। गुरबारिश काका है, काका तो मैं जी सफाइया की स्टार्ट हो चुके गुरसिफत। गुरसिफत उत्तर मम्मा सैलून जाते हैं, तो तुम उठ के दुध पी लो, ठीक है? नहा लियो तुम, तो निर्माण आया तो खेड लो, दुध बनया पाया, ठीक है? फैन ऑफ करना। हो गया सैलून चाह के हम 8:30 हो गए, तो हम 15 चक देखते हैं। हम आप ब्राइडल रेडी कर दे, मैं आज का मेकअप करा। सिंपल न्यूड जी लुक चाहिए या कि करना, थोड़ा आइडिया दे दो। थोड़ा पूछ रही हाँ लापरे तो नहीं बजे आंदे नहीं है, मतलब 10 बजे। 10 बजे फोन करके पूछूंगा। आप इन्हों ने क्रीज बनावे, क्रीज तो बाद आई शैडो अपलाई करांगे, तो बिच बिच तो आप थोड़ा जहा व्यू दिखाई जावे, सारा तो नहीं बहुत लंबा हो जूगा, तो थोड़ा थोड़ा आप व्यू दिखावे बिच बिच दी। जो आईज का वा क्रीज जी कंप्लीट हो गई है, इस तो बाद आप आई शैडो अपलाई। हुण आप इन्हों ने आईज का मेकअप कंप्लीट कर दिता, फिर आप फेस से प्राइमर लगाता। प्राइमर लगाने तो बाद आप हम जो भी प्रॉब्लम आ फेस से उन्होंने करैक्ट करा, जिमें डार्क सर्कल ने तो उन्होंने हाइड करा।
ਆਪਾਂ ਇਹਨਾਂ ਦੇ ਕਰੈਕਟਰ ਵੀ ਲਗਾ ਦਿੱਤਾ ਜੇ ਇਹਨਾਂ ਨੇ ਔਰੇਂਜ ਕਲਰ ਦਾ ਕਰੈਕਟਰ ਲਗਾਇਆ ਕਿਉਂਕਿ ਇਹਨਾਂ ਦੇ ਆਈਜ਼ 'ਤੇ ਡਾਰਕ ਸਰਕਲ ਸੀ ਹੁਣ ਆਪਾਂ ਇਹਨਾਂ ਦੇ ਬੇਸ ਤਿਆਰ ਕਰਾਂਗੇ ਅਤੇ ਫਿਰ ਆਪਾਂ ਅੱਗੇ ਇਹਨਾਂ ਇਹ ਹੁਣ ਹੀ ਕਰਦੇ ਹਾਂ ਜੀ ਮੈਂ ਜਿਹਦੇ ਬਰਾਈਡ ਲਗਾ ਦਿੱਤੀ ਸੀ ਆਹ ਸਾਰਾ ਚੇਕ ਉਤਾਰਨਾ ਹੈ ਇਹਦੇ ਤੋਂ ਕਲੀਨ ਕਰਨਾ ਹੈ ਸਪੈਚੁਲਾ ਹੈ ਹਾਂਜੀ ਆਓ ਜ਼ਰੂਰ ਹੈ ਨਹੀਂ ਸਪੈਚੁਲਾ ਤੇ ਗਗਨ ਤੇ ਸਪੈਚੁਲਾ ਵੀ ਦੇਖੀ डार्क नहीं करांगे लाइट रखांगे बस ਮੈਂ ਜਦ ਵੀ ਆਪਾਂ ਮੇਕਅਪ ਕਰਦੇ ਨਾ ਲਾਈਟ ਲਾਈਟ ਕਰਨਾ ਚਾਹੀਦਾ ਕਿਉਂਕਿ ਡਾਰਕ ਤਾਂ ਮਾੜਾ ਮੋਟਾ ਹੋ ਹੀ ਜਾਂਦਾ ਬੱਚ ਜੇ ਆਪਾਂ ਸੋਚਾਂਗੇ ਨਾ ਮੈਂ ਲਾਈਟ ਕਰਨਾ ਉੱਪਰ ਦੇਖਿਓ ਤਾਂ ਫਿਰ ਹੀ ਆਪਾਂ ਲਾਈਟ ਕਰ ਸਕਾਂਗੇ ਜੇ ਆਪਾਂ ਸੋਚਦੇ ਨਾ ਅੱਜ ਮੈਂ ਡਾਰਕ ਕਰਨਾ ਤਾਂ ਉਦੋਂ ਵੀ ਡਾਰਕ ਹੋ ਜਾਂਦਾ ਹਮੇਸ਼ਾ ਇਹੀ ਸੋਚ ਕੇ ਮੇਕਅਪ ਕਰਿਆ ਕਰਦੇ ਮੈਂ ਲਾਈਟ ਜਿਹਾ ਮੇਕਅਪ ਕਰਨਾ ਹੈ ਦੂਸਰਾ ਬਿਊਟੀ ਬਲੈਂਡਰ ਨੂੰ ਹਮੇਸ਼ਾ ਵੈਟ ਕਰਕੇ ਅਤੇ ਉਹਨੂੰ ਟਾਵਲ ਦੇ ਨਾਲ ਸਕਿਨਸ ਕਰ ਲਿਆ ਕਰੋ ਚੰਗੀ ਤਰ੍ਹਾਂ ਅਤੇ ਫਿਰ ਅਪਲਾਈ ਕਰੋ ਇਹ ਸਾਰੇ ਬਿਊਟੀ ਬਲੈਂਡਰ ਆਪਣੇ ਵਿੱਚੋਂ ਹੀ ਆ ਕਿਉਂ ਫਟਦੇ ਨੇ ਦੂਸਰਾ ਵੀ ਫਟ ਗਿਆ ਕੋਈ ਮੈਨੂੰ ਲੱਗਦਾ ਮੈਨੂੰ ਤਾਂ ਲੱਗਿਆ ਉਹ ਸਹੀ ਪਿਆ ਇਹ ਕਿਵੇਂ ਫਟਿਆ ਇਹ ਫਟਿਆ ਨਹੀਂ ਫਾੜਿਆ ਕਿੰਨੇ ਡਿੰਪਲ ਨੇ ਕਿਆ ਉਹਨੇ ਕਿਵੇਂ ਫਾੜਤਾ ਕਿਸੇ ਦੇ ਵਿੱਚ ਰੱਖਿਆ ਉਹ ਮਤਲਬ ਥੱਲੇ ਦੱਬਿਆ ਹੋਣਾ ਉਦੋਂ ਖਿੱਚਿਆ ਸੀ ਨਾ ਉਦੋਂ ਹੀ ਫਟਿਆ ਸੀ ਇੱਕ ਵਾਰ ਆਪਾਂ ਹਲਕਾ ਜਿਹਾ ਬੇਸ ਰੈਡੀ ਕਰ ਲਿਆ ਹੁਣ ਆਪਾਂ ਇਹਨਾਂ ਨੇ ਥੋੜ੍ਹਾ ਜਿਹਾ ਮਤਲਬ ਫੁੱਲ ਕਵਰੇਜ ਵਾਲਾ ਲਗਾਵਾਂਗੇ ਉਹ ਵੀ ਜ਼ਿਆਦਾ ਨਹੀਂ ਹਲਕਾ ਜਿਹਾ ਲਗਾਵਾਂਗੇ ਆਪਾਂ ਇਹਨੂੰ ਬਲੈਂਡ ਕਰਾਂਗੇ ਜ਼ਿਆਦਾ ਬੇਸ ਨਹੀਂ ਲਗਾਇਆ ਥੋੜ੍ਹਾ ਬਹੁਤ ਤਾਂ ਬਿਊਟੀ ਬਲੈਂਡਰ ਦੇ ਵਿੱਚ ਵੀ ਆ ਜਾਂਦਾ ਤਾਂ ਇੰਨਾ ਕੁ ਇਨਫ ਹੈ ਬਹੁਤ ਹੈ ਇਹਨੂੰ ਆਪਾਂ ਚੰਗੀ ਤਰ੍ਹਾਂ ਬਲੈਂਡ ਕਰ ਦੇਣਾ ਉੱਪਰ ਲਿਖੀ ਹੁਣ ਇਹਨਾਂ ਦਾ ਫੇਸ ਦਾ ਮੇਕਅਪ ਕੰਪਲੀਟ ਹੋ ਗਿਆ ਜਿੰਨਾ ਕਿ ਇਹਨਾਂ ਲੁੱਕ ਚਾਹੀਦੀ ਸੀ ਸਹੀ ਹੈ ਨਾ ਇੰਨਾ ਕੁ ਠੀਕ ਹੈ ਔਰ ਹੁਣ ਆਪਾਂ ਇਹਨਾਂ ਦੇ ਹੇਅਰ ਸਟਾਈਲ ਕਰਾਂਗੇ ਥੈਂਕ ਯੂ ਸੋਚਿਆ ਮੈਂ ਪੜਾ ਇਹ ਇਹਨਾਂ ਨੇ ਵੈਟ ਨਹੀਂ ਡਰਾਇਰ ਕਰਨਾ ਪਊਗਾ ਕਸਰ ਕਿਆ ਸੈਂਟਰ ਪਾਰਟੀਸ਼ਨ ਕਰਵਾਉਣੀ ਹੈ ਕਿ ਸਾਈਡ ਮਤਲਬ ਤੁਸੀਂ ਸੈਂਟਰ 'ਚ ਚੀਰ ਕਢਵਾਉਣਾ ਜਾਂ ਸਾਈਡ 'ਤੇ ਕਿਵੇਂ ਦਾ ਹੇਅਰ ਸਟਾਈਲ ਕਰਵਾਉਣਾ ਜਿਦਾਂ ਦਾ ਤੁਹਾਨੂੰ ਸਹੀ ਲੱਗਦਾ ਮੈਂ ਤਾਂ ਫਸਟ ਟਾਈਮ ਕਰਵਾਇਆ ਨਹੀਂ ਕਈ ਵਾਰੀ ਹੁੰਦਾ ਨਾ ਵੀ ਮੇਰੇ ਸਾਈਡ ਵੱਧ ਜਾਂਦਾ ਜਾਂ ਸੈਂਟਰ ਜ਼ਿਆਦਾ ਜਾਂਦਾ ਨਹੀਂ ਮੈਨੂੰ ਕਦੇ ਕੁਝ ਕੀਤਾ ਹੀ ਨਹੀਂ ਹੋਇਆ
चलो करके देख लेते हैं, देख लो जो चीज ज्यादा। वैसे मैं लगता स्ट्रेट भी वधिया लग रहा, टिक्का केड़ा ये कड़ के देखे ना भी लगता वो भी है सारा देख लो। सेंटर सही है कि टेढ़ा थोड़ा जा, टेढ़ा है ना? हाँ जी हल्का हो जा, एक मिनट करिए सही है ना? सही है? ये तो बस वैसे ही है, इधर मुड़ते हैं ये थोड़े वॉश नहीं चंगी तरह है, ऑयल है अगर तुसी लगवानी है तो देख लो लगवानी है ताई इन दे विच लगवानी है एंड वाले कर दे रियल लगा सके फिर फोन का तो करी नहीं होगा कुछ। हाँ जी वो सब तो होगी भी सीखने मामा जी का। क्या घंटा लगू बस है कह दे। हजे आए नहीं वो करे नहीं होगी मैं तो वहीं तो बैठी हूँ। हाँ उन्होंने घंटा डेढ़ घंटा आराम ना लग जू डेढ़ लग जू चाह पानी पीने घंटे का रास्ता ही है तो अजे घरों तुरे भी नहीं है। ਬਰਾਤ ਲੈ ਕੇ ਨਿਕਲਣਾ ਵੀ ਔਖਾ ਹੀ ਹੁੰਦਾ, ਇਕੱਲੇ ਬੰਦੇ ਨੂੰ ਔਖਾ ਨਹੀਂ। 350 ਬੰਦਾ ਬਰਾਤ ਤੇ ਫਿਰ ਕੋਈ ਆਦਾ ਨਹੀਂ ਹੁੰਦਾ। ਅਜੇ ਜਦੋਂ ਮਤਲਬ ਸੇਰਾ ਵੀ ਵਗੈਰਾ ਬੰਦੇ ਆ ਤੇ ਕਿੰਨੇ ਜਾਣੇ ਤੋਂ ਕਰਦੇ ਆ ਨਾ ਸਰਮਾ ਸਰਮਾ ਕਿੰਨੇ ਠੀਕ ਆ ਠੀਕ ਆ ਇਧਰ ਵਗ ਗਿਆ ਸਾਰਿਆਂ ਨੇ ਕਰਨਾ ਤੇ ਕਾਂਜ ਵੀ ਕਰਵਾਉਣੇ ਨੇ ਤੁਹਾਡੇ ਘਰੋਂ ਵਗ ਗਿਆ ਗੋਰੇ ਜਿਹਾ ਮੱਥਾ ਵੀ ਟਿੱਕ ਗਿਆ ਉਹਨੇ ਜਿਉ ਦੋ ਘੰਟੇ ਲੱਗ ਜਾਣਗੇ ਆਰਾਮ ਨਾਲ ਹੋ ਲੋ ਨਾ ਸਭ ਤੁਸੀਂ ਤਾਂ ਬਸ ਰੈਡੀ ਹੋ ਰਹੀ ਹੋ ਜਾਂਦੇ ਕਰ ਦੂੰਗੀ ਕਰ ਦੂੰਗੀ ਕੰਮ ਕੀ ਤਰ੍ਹਾਂ बस थोड़ा जा टाइम ही लगूगा फड़ा दो भुख लगी पई नी बड़ी पीते इधर बस लिपस्टिक कितने जाके ला दी लाती दिखता रही नहीं मुझे ज्यादा पीछे नहीं हो गया आ देख लो फिर इतनी इतनी ठीक कपड़े लिया प्रीत
ਹੀ ਲੱਗ ਰਿਹਾ ਬੁੱਢਾ ਹਾਂਜੀ ਬੋਲ ਪਾ ਕੋਈ ਨਾ ਮੂੰਹ ਹੋ ਬੰਦ ਵਾਧੂ ਹੈ ਜੀ ਕਿ ਹੋਰ ਵੀ ਬਣਾਉਣੀ ਆ ਬ੍ਰਾਈਡਲ ਰੈਡੀ ਹੋ ਗਈ ਨਹੀਂ ਹੁਣ ਕਿਵੇਂ ਮੇਕਅਪ ਠੀਕ ਲੱਗੇ ਵਧੀਆ ਜਿਹੜੀ ਲੁੱਕ ਚਾਹੁੰਦੇ ਸੀ ਮਿਲ ਹਾਂਜੀ ਹਾਂਜੀ ਨਾਲ ਸਿੰਪਲ ਚਾਹੀਦੀ ਸਿੰਪਲ ਮਿਲਦੀ ਹੁਣ ਆਪਾਂ ਇਹਨਾਂ ਦਾ ਫੋਟੋ ਸ਼ੂਟ ਕਰਾਂਗੇ ਘੁੰਮਿਓ ਇਹ ਹੁਣ ਜਿਹੜੇ ਨਾ ਨਾਲ ਸੀ ਉਹ ਪ੍ਰੈਸ ਵਗੈਰਾ ਕਰਵਾ ਰਹੇ ਨੇ ਕਲੇ ਪ੍ਰੈਸਿੰਗ ਹੈ ਹਾਂਜੀ ਇਸ ਤਰ੍ਹਾਂ ਲੱਗੀ ਤੁਹਾਡੇ ਲਿਪਸਟਿਕ ਹਾਂਜੀ ਕਹਿੰਦੀ ਵੇਜੋ ਆਰਤੀ ਇਹਨਾਂ ਲਿਪਸਟਿਕ ਲਾ ਮਹਿਰ ਕਿਹੜੀ ਕਲਰ ਦੀ ਲਗਾ ਦਾ ਮੈਂ ਮਹਿਰੂਨ ਦੀ ਸ਼ੇਡ ਚ ਲਗਾ ਦੇ ਕੋਈ ਵੀ ਡਾਰਕ ਜੀ ਮਹਿਰੂਨ ਰੈੱਡ ਨਾ ਲਗਾਈ ਹਾਂਜੀ ਮਹਿਰੂਨ ਜੀ ਲਗਾ ਦੇ ਇੱਦਾਂ ਦੇਖਿਓ ਇਹ ਤਾਂ ਸੁਣੀ ਆ ਰਹੀ ਫੋਟੋ ਲਵਪ੍ਰੀਤ ਤੋਂ ਚੇਂਜ ਕਿਉਂ ਲੱਗ ਰਹੀ ਹੈ ਕੀ ਉਤਾਰਿਆ ਕੁਛ ਕਿ ਕੁਛ ਅਲੱਗ ਪਾ ਕੇ ਆਈ ਆ ਚੇਂਜ ਜੀ ਮਤਲਬ ਕੱਜਲ ਪਾਇਆ ਆ ਮੇਰਾ ਪੈਰ ਅੱਗੇ ਉਹਦੇ ਨਹੀਂ ਮੈਂ ਇਦਾਂ ਕਰ ਕੋਟ ਉਤਾਰਤਾ ਹਨਾ ਅੱਗੇ ਕੋਟ ਪਾਇਆ ਹੁੰਦਾ ਸੀ ਹੁਣ ਕਿ ਮੈਂ ਪਹਿਲਾਂ ਨਾਲੋਂ ਪਤਲੀ ਵੀ ਹੋ ਗਈ ਜੀ ਹੋਰ ਮੈਨੂੰ ਤਾਂ ਮੋਟੀ ਲੱਗੀ ਸਗੋਂ ਨਹੀਂ ਜੀ ਪਤਲੀ ਲੱਗਦੀ ਹੋਰ ਆ ਮੇਰੀ ਚੱਪਲ ਨਾ ਬਹੁਤ ਦੁਪੱਟਾ ਠੀਕ ਹੈ ਦੇਖ ਲਓ ਹੁਣ ਕੋਈ ਸਾਈਡ ਤੋਂ ਟਾਈਟ ਤਾਂ ਨਹੀਂ ਕਿ ਕਿਸੇ ਪਾਸੇ ਤੋਂ ਨਹੀਂ ਸਹੀ ਹੈ ਨਾ ਵੈਸੇ ਤਾਂ ਟਾਈਟ ਨਹੀਂ ਸੇਫਟੀ ਵੀ ਨਹੀਂ ਦੋ ਲੱਗੇ ਹੋਏ ਆ ਬੈਠ ਜਾਓ ਥੱਕ ਜਾਓਗੇ